ਆ ਦੇਖੋ ਤਰਬੂਜ ਲਾਲ ਹੁੰਦੇ ਨੇ ਪਰ ਇਹ ਸੀਗਾ ਪੀਲਾ ਤਰਬੂਜ। पीले तरबूज में ਅਸੀਂ पीली प्लेट 'ਚ ਕੱਢਾਂਗੇ। पीली पीली हो जू पीला सूट पाया होया मम्मी ने। लो जी येलो वाटरमेलन कट के तैयार आ प्लेट 'ਚ। आओ ਅਸੀਂ ਤੁਹਾਨੂੰ ਖਾ ਕੇ ਦੱਸਦੇ ਹਾਂ। ਇਹ ਬਹੁਤ ਹੀ ਜ਼ਿਆਦਾ ਮਿੱਠਾ ਹੈ ਤੇ ਤੁਸੀਂ ਵੀ ਟਰਾਈ ਕਰੋ, ਇੱਕ ਵਾਰ ਜ਼ਰੂਰ ਇਸ ਨੂੰ ਟਰਾਈ ਕਰੋ।